ਲਓ ਜੀ ਕਾਲੀਆਂ ਅੱਗੇ ਟੋਏ 122 ਹੋ ਗਏ ਆ ਤੇ 1:30 ਵਜੇ ਜਮਾਤ ਹੋਣੀ ਆ। ਇੱਕ ਵੀਡੀਓ ਨੂੰ ਮੈਂ ਅਪਲੋਡ ਤੇ ਲਾਈ ਹੋਈ ਆ, ਚਾਹ ਬਣਾ ਕੇ ਲਿਆਇਆ ਤੇ ਨਾਲ ਆਹ ਇੱਕ ਪੇਸਟਰੀ ਜਿਹੀ ਆ, ਇਹੀ ਹੁਣ ਮੇਰਾ ਲੰਚ ਆ। गुड मॉर्निंग। बिस्मिल्लाहिर्रहमानिर्रहीम। ला इलाहा इल्लल्लाह। अस्सलामु अलैकुम, वेलकम बैक टू माई चैनल मुजफ्फर तेजा। एक होर नवा दिन, एक होर नवा ब्लॉग। अज मैं बड़ी देर तो बाद ना ब्लॉग का सिलसिला शुरू करने लगे, बड़ी दफ़ा शुरू किया फिर ना कंसिस्टेंसी बरकरार नहीं रख होंगी। चंगा भला काम है, टू बी ऑनेस्ट, अपने काम कार भी करने होंगे तो यह भी इटसेल्फ एक बहुत वड्डा काम है, नाल शौक आ इसलिए करीदा आ, तो कदे कदे फिर ना रूटीन टुट जाती है। हुण अज तो मैं फिर शुरू करांगा, देखते हैं कि हुण कितनी देर तक रूटीन बरकरार रहिंदी है। दिन का आगाज कर रहे हैं, निक्के नूं स्कूल छड्डन चले आ, ते उत्तों फिर जुमे का दिन आ, अज मेरे ख्याल 6 अक्तूबर आ 2023, ते जुमा पढ़न भी जावांगे, शामी नूं स्विमिंग ते लैके जाना, उत्थे भी जावांगे, ते तुहानूं भी नाल रखांगे कि जनाब जिद्दां भी अज दा दिन गुजरदा है। लैट्स एंजॉय। इतने जी कवानीन ने कि बच्चे स्कूल आप छड़न जाना हुंदा, आप स्कूलों पिक करना हुंदा, डजेंट मैटर थोड़ा घर घर स्कूल तो किन्नी दूर आ, नेड़े आ दूर आ, जो भी है तुसी आप छड़ना आप पिक करना। अगर तुसी पिक करन ना जाओ तो बच्चे उतो स्कूलों निकलन नहीं देंदे है, अगर तुसी फिर सर्टन अमाउंट तक ना पहुँचो तो फिर सोशल सर्विसज में फोन कर देंगे तो तुम जनाब बिग ट्रबल च फस जाने। असी तो निके होंगे सके यार, असी आपे स्कूले गए हैं, पहली जमात तो लैके दूसरी तीसरी सारा जिंदगी कदे नहीं जनाब पेरेंट्स छड़न गए। जिदन कितने पेरेंट्स छड़न जाते मतलब होंगे कि असी ट्रबल के स्कूल च कोई मसला बने, टीचर ने कहा है कि अपने वालदैन लैके आयो, यह हों, लेकिन इतने काम उल्टा। इतने भी बेसिकली सिचुएशन यही है कि अज तो 50-60-70 साल पहले ना काम बड़ा अच्छा होंगे, बच्चे कल स्कूल नहीं जाते थे। मेरी एक इतने कुलीग होंगी सी, मतलब वह सीनियर सी काफ़ी उम्र के, तो उन्हें दस्या कि असं आप जाते आप आते ये हूँ जो रीसेंट डिवेलपमेंट्स हुई ना दुनिया के उन्होंने वह तो गंद पिया, इन्हों के वह तो रूल चेंज हो, दुनिया पता ही है थोड़ा की हालात हवाल ने, तो उस वजह तो जनाब आप छड़ना होंगे बच्चे आप लैना होंगे। अल्लाह की शान है हुण वैदर इत्थे स्टार्ट हो गया जिहड़ा हुण सारे विंटर यही रहना है, इदां ही सुरमई सुरमई जे बदल होया करने आ, को 90% बारिश हुंदी रहा करनी है, तो ठंड भी हो जाया करनी है। ठंड हुण इत्थे ओह नहीं रही हैगी जिहड़ी पहले हुंदी सीगी, हुण तां इत्थे बस ना मीह वाला गंद आ, बस मीह ना होवे यकीन करो तो पाकिस्तान जोरगी ठंड है इत्थे, हुण ओह गल्लां नहीं हैगियां जिहड़ियां कैनेडा च ने, स्वीडन ने, नॉर्वे, ओह जिहड़े नॉर्दर्न कंट्रीज ने ना नॉर्थ पोल दे नाल, उत्थे जिहड़ी ठंड पैंदी आ ना ओह सुभान अल्लाह ठंड हुंदी आ बई, ठंड बर्फबारी सुभान अल्लाह। इत्थे तां बर्फबारी भी नहीं हुंदी, हार्डली एक दिन बर्फ पैंदी है साल दे विच, जे किते किस्मत खुली होवे तां। जदों मैनूं बर्फबारी दा चाह हुंदा सीगा उदों सारा पई है इत्थे, हुण भी चाह आ, हुण तां मैं बहुत ही इंजॉय करदा क्योंकि हुण मैं किते जाणा नहीं हुंदा हैगा, मैं काम करना हुंदा घरों ही, तो स्नो पवे जो मर्जी पवे मैनूं कोई भार नहीं हुंदा, लेकिन हुण स्नो ही नहीं पैंदी हैगी यार, क्या ये खुला तदाद नहीं है। अलहमदुल्ला जी घर पहुँच गए हैं, पहला काम जिहड़ा आ चैक, हुण ब्रेकफास्ट की तैयारी करते हैं, तो साड़ी ना 9 बजे एक मीटिंग हुंदी है, चैक इन हुंदा है कि अज की कुछ करना है, कि डिलीवरेबल्स ने सीधी 9 बजे हुंदे, मैनूं बड़ा वट बहरहाल की करिए जी, 9 बजे मीटिंग अटेंड करते हैं तो बाकी काम शुरू करते हैं। लो जी कालियां अग्गे टोए, जिन्नी बंदे नूं जल्दी हुंदी है काम शुरू करिए, कोई चार चीज़ां मुका लीए छेती शुरू करिए छेती मुकाइए, वो हुण 10 बज चले ने कंप्यूटर नूं पता नहीं की हो गया, कंप्यूटर स्टार्ट नहीं हो रहा, दो वेरी हाई डिमांड वाली चीज़ा करतीया ने, हुण एक चीज़ है जिहड़ी लाजमी करनी है बाय द एंड ऑफ टूडे, उहनूं करन तों पहले लैट्स टेक अ ब्रेक, कॉफी शॉफी पीए फिर उत्ते काम शुरू करदे हां।
ਆ ਇੱਕ ਵੀਡੀਓ ਮੈਂ ਅਪਲੋਡ ਤੇ ਲਾਈ ਹੋਈ ਆ, ਇਹ ਅਗਸਤ ਦੇ ਵਿੱਚ ਜਦੋਂ ਸਕੂਲੋਂ ਛੁੱਟੀਆਂ ਸੀਗੀਆਂ ਨਾ, ਉਦੋਂ ਮੈਂ ਆਪਣੇ ਬੇਟੇ ਦੇ ਨਾਲ ਟਾਊਨ ਗਿਆ ਸੀਗਾ, ਉਹਨੂੰ ਬੜਾ ਸ਼ੌਕ ਆ ਟ੍ਰੇਨ 'ਚ ਬਹਿ ਕੇ ਟਾਊਨ ਜਾਣ ਦਾ, ਉਦੋਂ ਅਸੀਂ ਟ੍ਰੇਨ 'ਚ ਬਹਿ ਕੇ ਟਾਊਨ ਗਏ ਸੀਗੇ ਅਤੇ ਇਹ ਵੀਡੀਓ ਨਾ ਉੱਥੇ ਸਿਟੀ ਵਾਕ ਦੀ ਆ, ਲਾਈਕ ਜਦੋਂ ਉੱਥੇ ਵਾਕ ਅਰਾਊਂਡ ਕੀਤਾ ਸੀਗਾ ਗਲੀਆਂ ਦੇ ਵਿੱਚ, ਪਿਕਡਲੀ ਗਾਰਡਨਸ, ਆਨਡੇਲ, ਮਾਨਚੈਸਟਰ ਦੇ ਵਿੱਚ, ਇਹ ਉਹ ਵੀਡੀਓ ਆ, ਉਦੋਂ ਦੀ ਬਣੀ ਪਈ ਆ। ਹੁਣ ਅਕਟੂਬਰ ਆ ਗਿਆ ਅਤੇ ਹੁਣ ਟਾਈਮ ਮਿਲਿਆ ਇਹਨੂੰ ਐਡਿਟ ਕਰਕੇ ਅਪਲੋਡ ਕਰਨ ਦਾ। ਵੀਡੀਓ ਅਪਲੋਡ ਹੋ ਰਹੀ ਆ, ਇਹਨੂੰ ਜ਼ਰੂਰ ਦੇਖਿਓ। ਇਹ ਵੀਡੀਓ ਨਾ ਬੇਸਿਕਲੀ ਅਗਰ ਤੁਸੀਂ ਇੰਟਰਸਟ ਰੱਖਦੇ ਹੋ ਟਰੈਵਲਿੰਗ ਦੇ ਵਿੱਚ, ਚੀਜ਼ਾਂ ਨੂੰ ਦੇਖਣ ਬਾਰੇ, ਵਾਕ ਅਰਾਊਂਡ ਕਰਕੇ ਤੁਸੀਂ ਟਾਊਨ ਦੇ ਵਿੱਚ ਜਾਂਦੇ ਹੋ ਤਾਂ ਇੱਧਰ ਉੱਧਰ ਜਗ੍ਹਾ ਜਗ੍ਹਾ ਤੁਰ ਫਿਰ ਕੇ ਵੇਖਣਾ, ਇਹ ਉਹੋ ਜਿਹੀ ਚੀਜ਼ਾਂ ਵਾਸਤੇ ਹੈ। ਅਗਰ ਤੁਸੀਂ ਸ਼ੌਕ ਰੱਖਦੇ ਹੋ ਤਾਂ ਤੁਸੀਂ ਇਸ ਵੀਡੀਓ ਨੂੰ ਪਸੰਦ ਕਰੋਗੇ। ਯਾਰ ਕੌਫੀ ਪੀਤੀ ਹੈ ਨਾ, ਕੌਫੀ ਨਾਲ ਮਜ਼ਾ ਨਹੀਂ ਆਇਆ ਅਤੇ ਹੁਣ ਮੈਂ ਜ਼ਰਾ ਚਾਹ ਬਣਾ ਕੇ ਲਿਆਇਆ ਅਤੇ ਨਾਲ ਆਹ ਇੱਕ ਪੇਸਟਰੀ ਜਿਹੀ ਆ, ਇਹੀ ਹੁਣ ਮੇਰਾ ਲੰਚ ਆ। ਇਸ ਤੋਂ ਬਾਅਦ ਬਸ ਜੁੰਮੇ ਦਾ ਟਾਈਮ ਹੋਣ ਲੱਗਿਆ, ਤਕਰੀਬਨ 1:30 ਵਜੇ ਜੁੰਮੇ ਜਮਾਤ ਹੋਣੀ ਆ, 12:15 ਹੋ ਚੱਲੇ ਨੇ ਤਕਰੀਬਨ, ਅਤੇ ਬਸ ਫਿਰ ਜੁੰਮੇ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤਕਰੀਬਨ 1 ਵਜੇ ਨਿਕਲਾਂਗੇ ਔਰ 1:30 ਵਜੇ ਜੁੰਮਾ ਪੜ੍ਹ ਕੇ ਫਿਰ ਵਾਪਸ ਆਵਾਂਗੇ। ਮੈਂ ਨਾ ਚਾਹ ਦੇ ਵਿੱਚ ਚੀਨੀ ਪਾਉਣੀ ਛੱਡਤੀ, ਉਹਦੀ ਵਜ੍ਹਾ ਇਹ ਆ ਕਿ ਪਾਕਿਸਤਾਨ ਦੇ ਵਿੱਚ ਚੀਨੀ ਬਹੁਤ ਮਹਿੰਗੀ ਹੋ ਗਈ ਹੈ ਅਤੇ ਸਾਡੇ ਪਾਕਿਸਤਾਨੀਆਂ ਦਾ ਆਲਮੀ ਆਏ ਆ, ਜਦੋਂ ਚੀਜ਼ ਮਹਿੰਗੀ ਹੋ ਜਾਊ, ਜਿਹੜੀ ਚੀਜ਼ ਦੀ ਸ਼ੋਰਟੇਜ ਹੋ ਜਾਵੇ ਨਾ, ਉਹਦੀ ਹਾਲ ਦੁਆਈ ਪਾ ਲੈਣੀ ਆ, ਹਾਏ ਮਰ ਗਏ ਹਾਏ ਮਰ ਗਏ। ਅਤੇ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਹੁੰਦਾ ਕਿ ਯਾਰ ਚੀਨੀ ਛੱਡ ਦਿਓ, ਇਹ ਮਹਿੰਗੀ ਆ ਤਾਂ ਚੀਨੀ ਛੱਡ ਦਿਓ, ਜੇ ਨਹੀਂ ਲੱਭਦੀ ਤਾਂ। ਅਤੇ ਉਹਦਾ ਮੈਂ ਅਮਲੀ ਮੁਜ਼ਾਹਰਾ ਬੇਸਿਕਲੀ ਕਰ ਰਿਹਾ ਹਾਂ ਕਿ ਅਗਰ ਤੁਸੀਂ ਛੱਡ ਵੀ ਦਿਓਗੇ ਇਹਨਾਂ ਚੀਜ਼ਾਂ ਨੂੰ ਅਤੇ ਜਿੰਨੀ ਤੁਹਾਡੀ ਬਾਡੀ ਨੂੰ ਚੀਨੀ ਦੀ ਜ਼ਰੂਰਤ ਹੈ ਨਾ ਸ਼ੂਗਰ ਦੀ, ਉਹ ਤੁਸੀਂ ਦੂਸਰੀਆਂ ਚੀਜ਼ਾਂ ਤੋਂ ਤੁਹਾਨੂੰ ਮਿਲਦੀ ਰਹਿਣੀ ਆ। ਜਿਹੜੀ ਇਹ ਚੀਨੀ ਹੈ ਨਾ, ਪਿਓਰ ਚੀਨੀ ਅਸੀਂ ਥੈਲਿਆਂ 'ਚੋਂ ਲੈ ਕੇ ਅਤੇ ਚਾਹਵਾਂ 'ਚ ਪਾਉਣੀ, ਸ਼ਰਬਤਾਂ 'ਚ ਪਾਉਣੀ, ਇਹ ਸਿਰਫ ਚਸਕੇ ਵਾਸਤੇ ਹੁੰਦੀ ਹੈ, ਇਹਦਾ ਸਿਹਤ ਦੇ ਨਾਲ ਕੋਈ ਤਾਲੁਕ ਨਹੀਂ ਹੈਗਾ। ਅਤੇ ਉਹਦਾ ਅਮਲੀ ਮੁਜ਼ਾਹਰਾ ਕਰਨ ਵਾਸਤੇ ਜਦੋਂ ਮੈਂ ਕਹਿੰਦਾ ਕਿ ਛੱਡ ਦਿਓ ਤੁਸੀਂ ਨਹੀਂ ਮਰਦੇ, ਇਸ ਲਈ ਮੈਂ ਜਨਾਬ ਚਾਹ ਚੀਨੀ ਪਾਉਣੀ ਛੱਡਤੀ ਹੈ। ਬਾਰਿਸ਼ ਹੋ ਰਹੀ ਹੈ, ਮਾਸ਼ਾਅੱਲਾ, ਬਿਹਤਰੀਨ ਸਮਰ, ਸਮਰ ਕਹਿ ਰਹੇ ਹਾਂ, ਬ੍ਰਿਟਿਸ਼ ਵੈਦਰ, ਇੱਦਾਂ ਹੀ ਇੱਥੇ ਬਾਰਿਸ਼ ਹੁੰਦੀ ਰਹਿੰਦੀ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਯਾਰ, ਇੱਥੇ ਬੜੀ ਫੈਸਿਲਿਟੀ ਹੁੰਦੀ ਆ, ਸਰ ਤੁਸੀਂ ਮੁਸਲਿਮ ਮੁਲਕ ਵਿੱਚ ਤਾਂ ਨਹੀਂ ਨਾ ਹੈਗੇ, ਲੇਕਿਨ ਉਸ ਦੇ ਬਾਵਜੂਦ ਤੁਹਾਨੂੰ ਆਪਣੇ ਜਿਹੜੇ ਮਜ਼ਹਬੀ ਚੀਜ਼ਾਂ ਹੁੰਦੀਆਂ ਨੇ, ਮਜ਼ਹਬੀ ਰਸੂਮਾਤ ਕਹਿ ਲਓ, ਨਮਾਜ਼, ਰੋਜ਼ਾ, ਪਰਹੇਜ਼, ਨਮਾਜ਼, ਰੋਜ਼ਾ ਵਗੈਰਾ, ਉਹਦੀ ਤੁਹਾਨੂੰ ਇੱਥੇ ਇਜਾਜ਼ਤ ਹੁੰਦੀ ਆ, ਛੂਟ ਹੁੰਦੀ ਆ, ਖੁੱਲ੍ਹੀ ਤੁਹਾਨੂੰ ਫਰੀਡਮ ਆ। ਯਕੀਨ ਕਰੋ, ਇੱਥੇ ਆਪਣੇ ਮਜ਼ਹਬ ਨੂੰ ਫੋਲੋ ਕਰਨ ਦੀ ਫਰੀਡਮ ਇੰਨੀ ਆ, ਇੰਨੀ ਸ਼ਾਇਦ ਪਾਕਿਸਤਾਨ ਵੀ ਨਾ ਹੋਵੇ। ਮਤਲਬ ਪਾਕਿਸਤਾਨ ਤਾਂ ਖੈਰ ਹੁਣ ਕਾਹਦੀ ਫਰੀਡਮ ਆ, ਮਤਲਬ ਕਹਿਣਾ ਕਿਸੇ ਮੁਸਲਿਮ ਮੁਲਕ 'ਚ ਵੀ ਨਾ ਹੋਵੇ ਜਿੰਨੀ ਇੱਥੇ ਆ। ਅਤੇ ਤੁਹਾਡੇ ਕੋਲ ਜਿਹੜਾ ਓਪਰਚੁਨਿਟੀ ਹੁੰਦੀ ਆ, ਤੁਸੀਂ ਨਿਕਲੋ, ਨਮਾਜ਼ ਪੜ੍ਹ ਕੇ ਆਓ, ਆਪਣੀ ਅੱਲਾ ਤੋਬਾ ਕਰੋ, ਤੁਹਾਨੂੰ ਕੋਈ ਨਹੀਂ ਰੱਕੇਗਾ। ਆ ਸਾਡੇ ਘਰ ਦੇ ਬਾਹਰ ਕਰਕੇ ਨਾ ਆ ਇੱਕ ਛੋਟੀ ਜਿਹੀ ਸੜਕ ਆ, ਛੋਟਾ ਜਿਹਾ ਇੱਥੇ ਇਸ਼ਾਰਾ ਲੱਗਿਆ ਹੁੰਦਾ, ਲੇਕਿਨ ਇੱਥੇ ਨਾ ਇੰਨੀ ਟ੍ਰੈਫਿਕ ਹੁੰਦੀ ਆ, ਯਕੀਨ ਕਰੋ, ਚੰਗਾ ਭਲਾ ਇੱਥੇ ਟਾਈਮ ਜ਼ਾਇਆ ਹੋ ਜਾਂਦਾ। ਸਵੇਰੇ ਉਹਨੂੰ ਸਕੂਲ ਛੱਡਣ ਜਾਣਾ ਹੁੰਦਾ, ਉਦੋਂ ਵੀ ਇੱਥੇ 10-15 ਮਿੰਟ ਨਾ ਮੈਂ ਫ੍ਰੀਜ਼ ਲੱਗ ਜਾਂਦੇ ਆ। ਅਤੇ ਇੱਦਾਂ ਜਿੱਦਾਂ ਜੁੰਮਾ ਵਗੈਰਾ ਹੋਵੇ, ਜੁੰਮਾ ਪੜ੍ਹਨਾ ਹੋਵੇ, ਬੰਦੇ ਨੂੰ ਕਾਹਲੀ ਹੁੰਦੀ ਹੈ, ਜਲਦੀ ਨਿਕਲੀਏ, ਐਵੇਂ ਬਿਲਾ ਵਜ੍ਹਾ ਹੀ ਇੱਥੇ ਇੰਨਾ ਟਾਈਮ ਲੱਗ ਜਾਂਦਾ। ਚੱਲ ਤੋਰ ਲਾ, ਹੁਣ ਗ੍ਰੀਨ ਹੋ ਗਿਆ, ਇਸ ਤੋਂ ਬਹੁਤਾ ਗ੍ਰੀਨ ਨਹੀਂ ਹੋਣਾ। 1:22 ਹੋ ਗਿਆ ਅਤੇ 1:30 ਵਜੇ ਜਮਾਤ ਹੋਣੀ ਆ। 1:30 ਵਜੇ ਜਮਾਤ ਤਾਂ ਐਗਜੈਕਟਲੀ ਨਹੀਂ ਹੋਣੀ ਹੁੰਦੀ ਹੈਗੀ, ਲੇਕਿਨ ਉਹ ਖੁਤਬਾ ਵਗੈਰਾ ਵਾਸਤੇ ਨਾ ਇਮਾਮ ਸਾਹਿਬ ਖੜ੍ਹੇ ਹੋ ਜਾਂਦੇ ਆ। ਅਤੇ ਬਸ ਆ ਗਏ ਹਾਂ ਕਰੀਬ ਹੀ, ਹੁਣ ਇੱਥੇ ਨਾਲ ਹੀ ਆ ਮਸਜਿਦ। ਔਰ ਸਪੈਸ਼ਲੀ ਜੁੰਮੇ ਵਗੈਰਾ 'ਤੇ ਨਾ ਪਾਰਕਿੰਗ ਬਹੁਤ ਬਿਜ਼ੀ ਹੋ ਜਾਂਦੀ ਆ ਮਸਜਿਦ ਦੇ ਆਲੇ ਦੁਆਲੇ, ਅਤੇ ਮੈਨੂੰ ਹੁਣ ਕਾਫੀ ਦੂਰ ਪਾਰਕਿੰਗ ਮਿਲੀ ਹੈ, ਅਤੇ ਲੈਟਸ ਹੋਪ ਵੀ ਕੈਨ ਮੇਕ ਇਟ। ਹੁਣ ਕੋਈ ਬਾਰਿਸ਼ ਥੰਮ ਗਈ ਆ, ਜਦੋਂ ਮੈਂ ਆਇਆ ਸੀਗਾ ਉਦੋਂ ਬਾਰਿਸ਼ ਇੰਤਹਾ ਦੀ ਹੋ ਰਹੀ ਸੀ। ਇੱਕ ਤਾਂ ਪਾਰਕਿੰਗ ਦੂਰ ਕਰਨੀ ਪਈ ਆ, ਵਜ੍ਹਾ ਆਇਆ ਸੀ ਮੈਂ ਲੇਟ ਹੋ ਗਿਆ ਸੀਗਾ, ਅਤੇ ਇੱਥੇ ਫਿਰ ਪਾਰਕਿੰਗ ਬਹੁਤ ਬਿਜ਼ੀ ਹੋ ਜਾਂਦੀ ਆ ਗਲੀਆਂ ਦੇ ਵਿੱਚ, ਤੁਹਾਨੂੰ ਨਜ਼ਰ ਆ ਹੀ ਰਹੀ ਹੋਣੀ ਆ। ਅਤੇ ਅਲਹਮਦੁਲਿਲਾ ਹੁਣ ਬਾਰਿਸ਼ ਥੰਮ ਗਈ ਆ, ਅਤੇ ਆਈ ਹੋਪ ਇਟਸ ਗੋਇੰਗ ਟੂ ਸਟੇ ਲਾਈਕ ਦੈਟ, ਅਤੇ ਸਾਡੀ ਕੋਈ ਈਵਨਿੰਗ ਅੱਛੀ ਗੁਜ਼ਰ ਜਾਏਗੀ। ਬਸ ਜੀ ਅਲਹਮਦੁਲਿਲਾ ਹੁਣ ਜਮ੍ਹਾਂ ਪੜ੍ਹ ਕੇ ਘਰ ਪਹੁੰਚਣ ਵਾਲੇ ਹਾਂ, ਤਕਰੀਬਨ 2 ਵੱਜ ਚੱਲੇ ਨੇ, ਅਤੇ 5 ਵਜੇ ਛੁੱਟੀ ਹੋਣੀ ਹੈ, ਦੁਕਾਨ ਬੰਦ ਕਰਨੀ 5 ਵਜੇ, ਅਤੇ ਬਸ 3 ਘੰਟੇ ਹੋਰ ਨੇ।
ਮੈਂ ਕਹਿੰਦਾ ਨਾ ਦੁਕਾਨ ਬੰਦ ਕਰਨੀ ਹੈ ਤਾਂ ਮੇਰੀ ਬੇਗਾ ਨੂੰ ਬੜਾ ਗੁੱਸਾ ਚੜ੍ਹਦਾ ਕਿ ਇਹ ਕੀ ਲਫ਼ਜ਼ ਹੈ, ਇਹ ਕੀ ਕੰਮ ਆ, ਤੂੰ ਦੁਕਾਨ ਬੰਦ ਕਰਨੀ ਹੈ? ਦੁਕਾਨ ਹੀ ਆ ਭਾਈ, ਮੇਰਾ ਇੱਕ ਦੋਸਤ ਹੈ ਆਇਰਲੈਂਡ 'ਚ ਹੁੰਦਾ ਅੱਜ ਕੱਲ੍ਹ, ਪਹਿਲੇ ਕਤਰ 'ਚ ਹੁੰਦਾ ਸੀ, ਪਾਕਿਸਤਾਨ ਪੜ੍ਹਿਆ ਮੇਰੇ ਨਾਲ। ਉਹ ਕਹਿੰਦਾ ਹੁੰਦਾ ਭਾਈ ਇਸ ਤਾਂ ਮਜ਼ਦੂਰ ਆ, ਦਿਹਾੜੀ 'ਤੇ ਆਏ ਹੈ। ਅਤੇ ਭਾਈ ਚਲੋ ਉਹ ਤਾਂ ਦਿਹਾੜੀ 'ਤੇ ਆਇਆ, ਮੈਂ ਤਾਂ ਫਿਰ ਚਲੋ ਕੋਈ ਅਪ ਸਟੈਂਡਰਡ ਗੱਲ ਕਰਦਾ ਹਾਂ ਕਿ ਜੀ ਦੁਕਾਨ ਖੋਲ੍ਹੀ ਹੋਈ ਹੈ। ਅਲਹਮਦੁਲਿਲਾ ਜੀ, ਦੁਕਾਨ ਬੰਦ ਹੋ ਗਈ, 5 ਵੱਜ ਗਏ। ਅੱਜ ਮੈਂ ਸ਼ੁਰੂ ਤਾਂ ਲੇਟ ਕੀਤਾ ਸੀਗਾ, ਲੇਕਿਨ ਕਦੇ ਕਦੇ ਹੁੰਦਾ ਹੈ ਲੇਟ ਆਵਰ ਕੰਮ ਕਰਨਾ ਪੈਂਦਾ ਅਤੇ ਉਹ ਕੰਪਨਸੇਟ ਹੋ ਜਾਂਦਾ। ਇਹ ਨਹੀਂ ਹੁੰਦਾ ਕਿ ਲੇਟ ਸ਼ੁਰੂ ਕੀਤਾ ਅਤੇ ਲੇਟ ਹੀ ਖਤਮ ਕਰਨਾ। ਕੰਮ ਜਨਾਬ ਜਿਹੜੇ ਕਰਨੇ ਸੀ ਉਹ ਕਰਤੇ ਨੇ, ਦਿਨ ਮੁੱਕ ਗਿਆ, ਹੁਣ ਅੱਜ ਫਰਾਈਡੇ ਹੈ। ਫਰਾਈਡੇ ਵਾਲੇ ਦਿਨ ਉਹਦਾ ਪ੍ਰੋਗਰਾਮ ਸੀਗਾ ਨਿੱਕੇ ਦਾ, ਪੀਜ਼ਾ ਖਾਣਾ ਹੈ, ਅਤੇ ਉਹ ਹੁਣ ਸਕੂਲੋਂ ਆਉਂਦਾ ਹੈ ਅਤੇ ਪੀਜ਼ਾ ਔਡਰ ਕਰਦੇ ਹਾਂ ਅਤੇ ਪੀਜ਼ਾ ਇੰਜੋਏ ਕਰਦੇ ਹਾਂ। ਲਓ ਜੀ, ਇੰਤਜ਼ਾਰ ਤਾਂ ਬੜਾ ਕਰਵਾਇਆ, ਲੇਕਿਨ ਫਾਈਨਲੀ ਹੁਣ ਪੀਜ਼ਾ ਆ ਗਿਆ। ਪੀਜ਼ਾ ਖਾਂਦੇ ਹਾਂ, ਤੁਸੀਂ ਵੀ ਆਪਣਾ ਲੰਗਰ ਪਾਣੀ ਕਰ ਲਓ ਅਤੇ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ ਇਨਸ਼ਾਅੱਲਾ ਅਗਲੀ ਵੀਡੀਓ ਦੇ ਵਿੱਚ। ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਉਹਦੇ ਨਾਲ ਬਹੁਤ ਸਪੋਰਟ ਮਿਲਦੀ ਹੈ।